ਨਾ ਇਦਾਂ ਹੀ ਆਣਾ ਉਹ ਹੁੰਦੀ ਐ ਇੰਸਟਾ ਵਾਲੀ ਵੀਡੀਓ ਉਹ ਵਿੱਚ ਫੜ ਜਾ दिक्कत है नहीं मेरी टेम्परेचर कितने का नोट बड़ी थल्ली का तो थल्ले माड़ा मोटे उड़ गए आप तो जल्दी 15 वाली ला दी स्वराज ते को डीजी ट्रैक केड़ा माड़ा दा वीरे वही है दोनों भाई इन्ना दे शाम को दोड़े भाई केड़ा पिंड अपना पता हाँ पता पिंड नाल का रोपड़ और नवा शहर से निकाले मोर्जीमेंट पिंड पहले ठियाला बेटा ठियाला बेटा मेरा ठियाला बेटे दा रिकॉर्ड करिए हाँ स्नैपचैट साड़ी कढ़ाई पल्ली पल्ली
ਦੇਖ ਮਾਰ ਵਾਲਾ ਕਰਦੇ ਕਿਤੇ बैटरी दूसरी लाई भी चार्ज करी बैटरी ला दो चार्ज करो अरे क्या नहीं बड़े मेरे डिग भी जुड़ी सात वाली 25 AM बाई का नंबर ਸੀਟੀ ਦਾ ਜਾਨ ਪਾਣੀ ਇਹਨਾਂ ਦੇ ਵਿੱਚ ਆਹ ਦੇਖਤਾ ਸ਼ਖਸ ਸੀਟੀ ਕਰਕੇ ਦੇਖ ਲੈ 200 ਕਿਲੋਮੀਟਰ ਇੱਥੇ ਆਇਆ ਇਹ ਨਾਲ ਸੀਟੀ ਦੇਖਣ ਸਰ ਸੀਟੀ ਨਹੀਂ ਵੱਜਣੀ ਇਹਦੇ ਵਿੱਚ ਕਾਹਦੇ ਨਹੀਂ ਵੱਜਣੀ ਮੈਂ ਜਾਣਾ ਹੀ ਇਹਨਾਂ ਚਿਰ ਨਾ ਕੱਲੋਂ ਨੂੰ ਜਾਣ ਦੇਣਾ ਕਿ ਚਾਬੀਆਂ ਲੱਗ ਚੱਕ ਲੈਣੇ ਇਹਨਾਂ ਦੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਆਪਣੇ ਕੋਲ ਲੈ ਕੇ ਆਈ 2 ਟਰੈਕਟਰ ਤੇ ਸਵਰਾਜ ਤੇ ਕੋ ਡੀਜੀਟੈਕ ਕਿਹੜਾ ਮਾਡਲ ਹੈ ਵੀਰੇ? ਇਹ ਬਾਈ ਦੋਨੋਂ ਬਾਈ ਮਾਡਲ ਠੀਕ ਹੈ। ਇਹਨਾਂ ਦੇ ਲੱਗੀਆਂ 12 ਸਪੀਡ ਲਗਾਉਂ ਟਰਬਾ ਹਾਂ ਆਈ ਜੀ होने ਟਰਬਾ ਮੈਂ ਵੀ ਇਹ ਲਈ तो आगे कटते होने काफी दबी दुबी वाले होने ਬੜੇ ਟਰੱਕ ਦਾ ਲੱਗਦਾ ਮੈਨੂੰ पता नहीं कंबाइन लाए भैन तो कंबाइन लाओ ਟਰਬੋ ਜਿਹੜੇ ਭਾਈ ਆਪਣੀਆਂ ਮਸ਼ੀਨਾਂ ਪਰ ਇੰਜਨ ਆ ਨਾ ਪੁਰਾਣੀਆਂ ਪਰ ਉਹਨਾਂ ਚ ਉੱਦਾਂ ਹੀ ਬਹੁਤ ਜਾਣ ਲਲਿਤ ਰਾਣਾ ਜੀ ਨਵੀਆਂ ਮਸ਼ੀਨਾਂ ਇੰਜਨ ਆਉਂਦੇ ਆ ਹੁਣ ਦੂਜੇ ਸਤਿ ਸ਼੍ਰੀ ਅਕਾਲ ਵੀਰੇ ਡਿਸਪੋਜ਼ਲ ਸਾਡੇ ਵਾਲੇ ਜਿਹੜੇ ਉਹ ਲੈ ਲੈਣ ਦੇ ਸ਼ੋਅ ਕੰਮ ਨੱਕੇ ਤੇ ਹੀ ਆ ਹੁਣ ਸੀਮਾ ਵਾਰ-ਵਾਰ
ਸਿਮਾ ਵਾਰ-ਵਾਰ ਸੀਟੀ ਵਾਲਾ ਪੈਪੇ ਚੱਕੀ ਜਾਂਦਾ ਪਿਆ। ਉਹਦਾ ਦਿਲ ਘਟਦਾ ਪਿਆ ਕਿ ਹਾਂ ਵੀ ਸੀਟੀ ਵੱਜੂਗੀ ਕਿ ਨਹੀਂ ਵੱਜੂਗੀ। ਝੋਟੇ ਦਾ ਵੀ ਕੰਮ ਰੈਡੀ ਆ ਬਸ। ਜੇ ਸਾਈਡ ਦੇ ਨਹੀਂ ਉਹ ਸਵਰਾਜ ਦਾ 에ਅਰ ਕਲਿੰਡਰ ਹੋ ਗਿਆ ਸੈੱਟ। ਪੈਪ ਰਹਿ ਗਈ ਲੱਗਣ ਨੂੰ ਇਹਦੀ, ਸਲਾਂਸਰ ਦੀ ਪੈਪ ਰਹਿ ਗਈ ਲੱਗਣ ਨੂੰ। ਠੀਕ ਹੈ ਠੀਕ ਹੈ। ਸੀਟੀ ਵੱਜਣੀ ਪੈਪ ਵਾਲੇ ਸਲਾਂਸਰ ਦੇ ਵਿੱਚ। ਬਸ ਭਾਜੀ ਰੈਡੀ ਹੋਈ ਆ ਹੁਣ ਹੈ ਨਾ। ਕੰਮ ਸੈੱਟ ਹੀ ਆ। ਦੇਖ ਇੱਧਰ ਲੱਗ ਗਿਆ ਪਿੰਡ ਦਾ। ਲੈ ਵੀ ਤੇਰੇ ਵਾਲਾ ਤਾਂ ਹੋ ਗਿਆ ਸੈੱਟ ਕੰਮ ਹੈ। ਹੋ ਜਾਂਦੀ ਹੈ ਨਾ। ਵੀ ਰੈਡੀ ਆ ਆਪਣਾ ਹੁਣ। ਇਹਨਾਂ ਦੀਆਂ ਸੀਟੀਆਂ ਸੁਣ ਲਈਆਂ, ਹੁਣ ਬਾਰੀ ਇਹਦੀ ਹੈ। ਇਹਦੀ ਵੀ ਸੁਣਾਉਂਦੇ ਆ ਥੋੜੀ ਦੇਰ ਨੂੰ ਤੁਹਾਨੂੰ ਸੀਟੀ। ਬਸ ਇਹਦਾ ਟੈਪਟਾਂ ਵਾਲਾ ਟਾਪਾ ਲੱਗਣੇ ਵਾਲਾ ਆ ਤੇ ਜੈਨ ਲੱਗਣਾ ਇਹਦਾ ਜੈਨ ਟੁੱਟ ਗਿਆ ਸੀਗਾ। ਉਹ ਜੈਨ ਨਵਾਂ ਮੰਗਵਾਇਆ ਹੈ ਫਿਰੋਜ਼ਪੁਰੋਂ, ਇੱਥੋਂ ਮਿਲਿਆ ਨਹੀਂ ਤੇ ਕਿਤੇ ਤਾਂ ਲੇਟ ਹੋ ਗਿਆ ਇਹਦਾ ਕੰਮ। ਬਸ ਇਹਦਾ ਹੁਣ ਕੰਮ ਸਟਾਰਟ ਹੈ। ਬਾਕੀ ਰੈਡੀ ਆ ਸਾਰਾ ਕੁਝ ਇਹਦਾ, ਤੇ ਹੁਣ ਬਸ ਕਰਨ ਲੱਗੇ ਆ ਇਹਨੂੰ ਵੀ ਫਿੱਟ ਕਰਨ ਲੱਗੇ। ਲੱਲੀ ਤਰਾਣੇ ਵੱਲੋਂ ਠੰਡੇ ਦੀ ਸੇਵਾ ਸਾਰੀਆਂ ਸੰਗਤਾਂ ਨੂੰ। ਚੱਲਿਆ ਟਰਾਈ ਲੈਣ। ਖਿੱਚੀ ਮਾੜਾ ਜਿਹਾ, ਨਾਲੇ ਹਲਕਾ ਜਿਹਾ ਖਿੱਚੀ ਮਾੜਾ ਜਿਹਾ, ਖਿੱਚੀ ਮਾੜਾ ਜਿਹਾ। ਇਹ ਵੀ ਬਾਈ ਚੱਲਿਆ। ਮੁੰਡੇ ਲਲਕਾਰੇ ਹੁਣ ਸੀਟੀਆਂ ਕਿੱਦਾਂ? ਓਕੇ।
ਓਕੇ ਆ ਮਾਰਦਾ ਹਾਂ ਦੱਸ ਆਪਣਾ ਫੀਡਬੈਕ ਦੇ ਹੁਣ ਗੋਡਾ ਨੇ ਤਸੱਲੀਆਂ ਪੂਰੀਆਂ ਤਸੱਲੀਆਂ ਕੋਈ ਟਰਾਈ ਲੈਣ ਨਿਕਲੇ ਆ ਤੇ ਟਰਾਈ ਲਵਾਂਗੇ ਉੱਥੇ ਨਾਲੇ ਬਾਹ ਕੇ ਦੇਖਾਂਗੇ ਤੇ ਮੜਾ ਖਿੱਚੀ ਮੜਾ ਜਾ ਦਿਖਾ ਮੜੀ ਮਾਰਦਾ ਲਲਕਾਰੇ ਫਾਲਿਆਂ ਤੋਂ ਇਹ ਵੀ ਪਰਫਾਰਮੈਂਸ ਦੇਖਾਂਗੇ ਚੱਲ ਚੱਲ
ਦੂਆ ਹਾਈ ਆ ਇਹ ਮੀਡੀਅਮ ਤੇ ਚੱਲਦਾ 30 ਸਪੀਡ ਹੈ ਨਾ